ਇਸ ਵੇਲੇ ਤੁਸੀਂ ਵੇਖ ਰਹੇ ਹੋ ਐਫ ਆਈ ਆਰ ਅਤੇ ਸਕਰੀਨ ਸੀਨ। ਮੈਂ ਹਾਂ ਤੁਹਾਡਾ ਦੋਸਤ ਵਿੰਦਰ ਢਿੱਲੋਂ ਔਰ ਤੁਹਾਨੂੰ ਇੱਕ ਵਾਰੀ ਫਿਰ ਦੱਸਦਾ, ਇਹ ਪ੍ਰੋਗਰਾਮ ਹਫ਼ਤੇ ਵਿੱਚ ਦੋ ਵਾਰੀ ਤੁਸੀਂ ਵੇਖ ਸਕਦੇ ਹੋ, ਠੀਕ ਹੈ, ਔਰ ਵਰਲਡ ਵਾਈਡ ਬਹੁਤ ਹੀ ਚੈਨਲਸ 'ਤੇ ਆਉਂਦਾ। ਲੇਕਿਨ ਜਿਹੜੇ ਕੈਨੇਡਾ 'ਚ ਰਹਿੰਦੇ ਨੇ ਉਹ ਟੈਲਸ 242 'ਤੇ ਵੇਖ ਸਕਦੇ ਨੇ। ਅੱਜ ਮੇਰੇ ਨਾਲ ਮੇਰੇ ਦੋਸਤ ਹਰਦੇਵ ਮਾਹੀ ਨੰਗਲ ਜੀ ਨੇ, ਜੋ ਇੱਕ ਸਿੰਗਰ ਨੇ। ਹਰਦੇਵ, ਹੁਣ ਮੌਕਾ ਹੈਗਾ ਬਾਰਬੀਕਿਊ ਦਾ, ਸਵੇਰ ਦਾ ਕੁਝ ਮੈਂ ਬਾਰਬੀਕਿਊ ਦੇ ਪੀਸਿਸ ਮਸਾਲੇ ਮਸੂਲੇ ਲਾ ਕੇ ਇਹਦੇ ਵਿੱਚ ਗੜਵੇ 'ਚ ਪਾ ਕੇ ਰੱਖੇ ਨੇ। ਇਹਦੇ ਵਿੱਚ ਤੁਹਾਨੂੰ 4 ਮੌਕੇ ਮਿਲਣਗੇ। ਓਕੇ, ਤੁਸੀਂ ਇੱਕ ਸਲਿੱਪ ਮੈਨੂੰ ਚੱਕ ਕੇ ਮੈਨੂੰ ਫੜਾ ਦੇਣੀ ਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਾਂਗਾ। ਜੋ ਤੁਹਾਡੇ ਮਨ ਵਿੱਚ ਆਉਂਦਾ ਉਹ ਤੁਸੀਂ ਉਹਦਾ ਜਵਾਬ ਦੇ ਸਕਦੇ ਹੋ। ਠੀਕ ਹੈ ਜੀ, ਲਓ ਜੀ ਪਹਿਲਾ ਸਵਾਲ ਚੱਕ ਲਓ। ਓਕੇ, ਇਹ ਕਹਿ ਰਿਹਾ ਹੈ ਕਿ ਜਦੋਂ ਗਰੋਸਰੀ ਦੇ ਵਾਸਤੇ ਜਾਂਦੇ ਹੋ, ਜਿਵੇਂ ਆਪਣਾ ਕੋਸਟਕੋ ਹੈ ਜਾਂ ਸੁਪਰ ਸਟੋਰ ਹੈ, ਉੱਥੇ ਲਾਈਨਸ ਦੇ ਵਿੱਚ ਫ੍ਰੀ ਸੈਂਪਲਸ ਹੁੰਦੇ ਨੇ। ਹਾਂਜੀ, ਕਦੇ ਫ੍ਰੀ ਸੈਂਪਲ ਦੇ ਨਾਲ ਢਿੱਡ ਭਰਿਆ ਵੀ ਅੱਜ ਚਲੋ ਫ੍ਰੀ ਹੈਗੇ ਆ ਤਾਂ ਚਲੋ ਇਹਨਾਂ ਨੂੰ ਹੀ ਖਾਓ, ਗਰੋਸਰੀ ਦੀ ਫੇਰ ਕਰਾਂਗੇ। ਢਿੱਡ ਨਹੀਂ ਭਰਿਆ, ਲਾਸਟ ਵੀਕ ਦੀ ਗੱਲ, ਮੈਂ ਗਿਆ ਸੀ ਵੈਸੇ ਜੀ, ਟੇਸਟ ਜ਼ਰੂਰ ਕੀਤਾ ਸੀਗਾ। ਅੱਛਾ, ਉਹ ਆਪਣਾ ਪਾਈ ਵਗੈਰਾ ਸੀਗੀ, ਹਾਂਜੀ, ਉਹ ਟੇਸਟ ਜ਼ਰੂਰ ਕੀਤਾ ਸੀਗਾ, ਢਿੱਡ ਨਹੀਂ ਭਰਿਆ। ਇਹ ਨਹੀਂ ਕੀਤਾ ਵੀ ਖਾਸ ਮਨ ਖਾਓਗੀ ਗਰੋਸਰੀ, ਅੱਜ 4-5 ਸੈਂਪਲ ਚੱਕ ਦਈਏ। ਅੱਛਾ ਚਲੋ ਠੀਕ ਹੈ, ਓਕੇ ਓਕੇ ਜੀ। ਇਹ ਜਿਹੜਾ ਸਵਾਲ ਹੈ ਇਹ ਕਹਿ ਰਿਹਾ ਹੈਗਾ, ਇਫ ਯੂ ਕੁਡ ਓਨਲੀ ਈਟ 1 ਫੂਡ ਫੋਰ ਦ ਰੈਸਟ ਆਫ ਯਰ ਲਾਈਫ, ਅਗਰ ਤੁਹਾਨੂੰ ਰੱਬ ਕਹਿੰਦਾ ਵੀ ਹਰਦੇਵ ਬਾਕੀ ਸਭ ਕੁਛ ਪਾਸੇ ਚੱਕ ਲੈਣਾ, ਇੱਕ ਫੂਡ ਤੈਨੂੰ ਮਿਲੇਗਾ, ਥਾਲੀਆਂ ਬੜੀਆਂ ਪਈਆਂ ਨੇ, ਉਹਨੂੰ ਕਹਿੰਦਾ ਇੱਕੋ ਹੀ ਚੱਕਣਾ, ਕਿਹੜਾ ਫੂਡ ਚੱਕੋਗੇ, ਕਿਹੜਾ ਫੇਵਰੇਟ ਹੋਏਗਾ ਤੁਹਾਡਾ, ਕਿਹੜੇ ਫੂਡ ਨੇ, ਮਤਲਬ ਕਿੰਨੇ ਖਾਣ, ਉਹ ਪਲੇਟਾਂ ਭਰੀਆਂ ਨੇ ਜੀ, ਅੱਡ ਅੱਡ ਕਿਸਮ ਦੇ ਉੱਥੇ ਖਾਣੇ ਪਏ ਨੇ। ਰੱਬ ਨੇ ਕਿਹਾ ਵੀ ਜਿਹੜਾ ਮਰਜ਼ੀ ਚੱਕ ਲਿਆ, ਪਰ ਇੱਕ ਚਾਂਸ ਮਿਲੂਗਾ ਇੱਕ ਚੀਜ਼ ਚੱਕਣ ਨੂੰ। ਸਿੰਪਲ ਫੂਡ ਜਿਹੜਾ ਆਪਾਂ ਖਾਂਦੇ ਹਾਂ, ਦੋ ਹੀ ਚੰਗੇ ਲੱਗਦਾ ਹੁਣ ਤਾਂ, ਰੋਟੀ ਰੋਟੀ ਦਾਲ, ਮਤਲਬ ਇੱਕ ਥਾਲੀ ਹੋਊ ਨਾ ਵਿੱਚ ਸਾਰਾ ਕੁਝ ਹੋਊਗਾ, ਨਾ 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 ਇੱਕ ਚੀਜ਼ ਮਿਲੂਗੀ, ਦਾਲ ਵੀ ਹੈ, ਰੋਟੀ ਵੀ ਹੈ, ਸਬਜ਼ੀ ਵੀ ਹੈ, ਫਿਰਨੀ ਵੀ ਹੈ, ਖੀਰ ਵੀ ਹੈ। ਇੱਕ ਵਾਰੀ ਫਿਰ ਚਾਂਸ ਦਿੰਦਾ, ਵੇਖ ਲਓ, ਇੱਕੋ ਚੀਜ਼ ਮਿਲਣੀ, ਮਤਲਬ ਇੱਕੋ ਚੀਜ਼ ਮਿਲਣੀ ਹੈ, ਖੀਰ ਠੀਕ ਹੈ, ਫਿਰ ਖੀਰ ਨਾਲ ਟਾਈਮ ਪਾਸ ਹੋ ਜੂਗਾ ਜੀ। ਓਕੇ ਲਓ ਜੀ, ਖੀਰ ਵੀ ਮਾੜੀ ਨਹੀਂ, ਉਹਦੇ 'ਚ ਚੌਲ ਵੀ ਹੈਗੇ, ਚੌਲਾਂ ਦੇ ਨਾਲ ਢਿੱਡ ਭਰੇਗਾ, ਨਾਲ ਦੁੱਧ ਹੈਗਾ, ਤੁਹਾਨੂੰ ਪ੍ਰੋਟੀਨ ਮਿਲ ਜਾਏਗੀ ਔਰ ਖੰਡ ਨਾਲ ਹੋਏਗੀ। ਤੁਹਾਡੇ ਹਰਦੇਵ ਮਾਹੀ ਨੰਗਲ ਦੀਆਂ ਵੀਕਨੈਸਿਸ ਕੀ ਨੇ, ਅਗਰ ਤੁਸੀਂ ਆਪਣੇ ਆਪ ਨੂੰ ਮੈਨੂੰ ਦੱਸ ਰਹੇ ਹੋ ਕਿ ਮੈਂ ਦੇਵ ਸਰ ਇੱਕ ਹੀ ਕਮਜ਼ੋਰੀ ਹੈ ਮੇਰੇ 'ਚ, ਬਸ ਕੀ ਕਮਜ਼ੋਰੀ ਹੈ? ਦੋਸਤ ਨਹੀਂ ਬੜੇ ਬਣਾਏ ਜਾ ਸਕਦੇ, ਮੈਨੂੰ ਫਾਰਮੈਲਿਟੀ ਨਹੀਂ ਮੈਥੋਂ ਮੈਂ ਹੋ ਸਕਦਾ, ਮਤਲਬ ਇੱਕ ਵਿੱਚੋਂ ਇਹ ਨਹੀਂ ਹੁੰਦਾ ਵੀ ਫਲਾਨਾ ਯਾਰ ਔਫਿਸਰ ਆ ਵੀ ਇਹਦੇ ਨਾਲ ਲਿਹਾਜ਼ ਪਾਏਗੀ ਆਪਾਂ ਕੰਮ ਲਵਾਂਗੇ, ਮੈਂ ਜਿਹਦੇ ਨਾਲ ਮੇਰਾ ਮਨ ਮਿਲ ਜਾਏ ਭਾਵੇਂ ਕੋਈ ਆ ਉਹ, ਹੈ ਉਹਦੇ ਨਾਲ ਹੀ ਰਹਿਣਾ, ਮਤਲਬ ਜ਼ਿਆਦਾ ਨਹੀਂ, ਜ਼ਿਆਦਾ ਫਰੈਂਡਸ ਨਹੀਂ, ਹਾਂ ਥੋੜ੍ਹੇ ਰਿਜ਼ਰਵ ਰਹਿੰਦੇ ਹੋ। ਹਾਂਜੀ, ਵਾਈਫ ਦਾ ਕੀ ਨਾਂ ਹੈ? ਸਰਬਜੀਤ ਕੌਰ। ਸਰਬਜੀਤ ਨੇ ਜਦੋਂ ਤੁਹਾਨੂੰ ਪਤੀ ਦੇ ਰੂਪ 'ਚ ਚੁਣਿਆ, ਉਹਨਾਂ ਨੇ ਕੀ ਚੀਜ਼ ਦੇਖੀ ਸੀ ਤੁਹਾਡੇ ਵਿੱਚ ਵੀ ਆਹੀ ਮੁੰਡਾ ਇਸੇ ਨਾਲ ਮੈਂ ਵਿਆਹ ਕਰਨਾ, ਪੋਜ਼ਿਟਿਵ ਜਿਹੜੀ ਚੀਜ਼ ਕੀ ਦੇਖੀ ਸੀ? ਚੂਜ਼ ਤਾਂ ਨਹੀਂ ਉਦੋਂ ਸੀਗਾ ਜਿਹੜਾ ਉਦੋਂ ਸੀ, ਮਈ ਉਹ ਫੈਮਿਲੀ ਸਾਡੀ ਇੱਦਾਂ ਦੀ ਹੈ, ਉਹਨਾਂ ਦੀ ਫੈਮਿਲੀ ਇੱਦਾਂ ਦੀ ਹੈ, ਮਤਲਬ ਜੋ ਮਾਂ ਪਿਓ ਨੇ ਕਰਤਾ ਠੀਕ ਆ ਬਸ, ਅਸੀਂ ਸਾਡਾ ਫਿਰ ਮੇਲ ਵੀ ਉਸ ਥਾਂ 'ਤੇ ਹੋਇਆ ਸੀ ਆਪਣਾ ਤਖ਼ਤ ਸਾਹਿਬ 'ਤੇ। ਅੱਛਾ, ਉੱਥੇ ਬਾਬੇ ਨੂੰ ਇਹੀ ਕਿਹਾ ਸੀ ਬਸ ਜੋ ਵੀ ਬਾਬਾ ਤੇਰਾ ਹੀ ਹੈ, ਅਰੇਂਜ ਮੈਰਿਜ ਨਹੀਂ ਸੀਗੀ? ਨਹੀਂ ਨਹੀਂ, ਅਰੇਂਜ ਮੈਰਿਜ ਸੀ ਭਾਈ। ਹਾਂਜੀ ਹਾਂਜੀ, ਅਰੇਂਜ ਮੈਰਿਜ, ਬਈ ਡੈਡ ਨੇ ਕਹਤਾ ਕਾਕਾ ਉਹ ਹੈਗੀ ਹੈ ਉਸੇ ਨਾਲ ਤੇਰਾ ਵਿਆਹ ਹੋਣਾ। ਬਿਲਕੁਲ, ਆਲ ਰਾਈਟ। ਹਾਂਜੀ ਚਲੋ ਜੀ, ਆ ਲਾਸਟ ਵਨ ਹੈ ਜੀ ਤੁਹਾਡੀ। ਓਕੇ, ਆਸਕ ਯੋਰ ਸਿੰਗਰ ਟੂ ਸਿੰਗ ਹਿਸ ਫੇਵਰਿਟ ਸੌਂਗ। ਓਕੇ, ਉਹ ਕਹਿੰਦੇ ਜੀ ਆਪਣੇ ਮਹਿਮਾਨ ਨੂੰ ਜੋ ਇੱਕ ਸਿੰਗਰ ਨੇ ਉਹਨਾਂ ਨੂੰ ਕਹੋ ਕਿ ਆਪਦੇ ਫੇਵਰੇਟ ਸੌਂਗ ਦੀਆਂ ਕੁਝ ਲਾਈਨਾਂ। ਹਾਂਜੀ ਜ਼ਰੂਰ। ਮਿਸ਼ਰੀ ਤੋਂ ਵੱਧ ਮਿੱਠਿਆ ਸੱਜਣਾ ਦਿਲ ਕਰਦਾ, ਨਾ ਜਾਗਾਂ ਕਦੇ ਸੌਂ ਕੇ ਤੇਰੀਆਂ ਬਾਹਾਂ ਤੇ, ਪੈਰਾਂ ਹੇਠ ਲਤਾੜ ਚੰਦਰਿਆ ਤੁਰ ਜੀਣਾ,
ਫੁੱਲ ਬਸ਼ਾਵਾਂ ਨਿੱਤ ਮੈਂ ਤੇਰੀਆਂ ਰਾਵਾਂ ਤੇ, ਮਿਸ਼ਰੀ ਤੋਂ ਵੱਧ ਮਿੱਠਿਆ ਸੱਜਣਾ ਦਿਲ ਕਰਦਾ, ਨਾ ਜਾਗਾਂ ਕਦੇ ਸੌਂ ਕੇ ਤੇਰੀਆਂ ਬਾਹਾਂ ਤੇ। ਵਾਹ ਵਾਹ ਵਾਹ, ਬੜੇ ਮਿੱਠੇ ਪਿਆਰੇ ਗੀਤ ਨੇ ਜੀ। ਘਰਵਾਲੀ ਕਾਫੀ ਸਾਊ ਹੈ ਜਿਹਦੇ ਜਿਹਨੇ ਵੀ ਆਹ ਜਿਹਦੇ ਉੱਤੇ ਗੀਤ ਲਿਖਿਆ ਹੈਗਾ। ਹਾਂਜੀ ਬਹੁਤ ਸਾਊ। ਵੀ ਮੈਂ ਮਿਸ਼ਰੀ ਵਰਗੀ ਹੈਗੀ ਹਾਂ ਅਤੇ ਤੂੰ ਮੇਰੇ ਨਾਲ ਜਾਸਤਾ ਕਰੀਏ ਅਤੇ ਮੈਂ ਵੀ ਤੈਨੂੰ ਪਿਆਰ ਕਰਾਂਗੀ। ਔਰ ਸਾਡੇ ਸਟੂਡੀਓ ਦੇ ਡਾਇਰੈਕਟਰ ਬੈਠੇ ਨੇ ਜੀ। ਹਾਂਜੀ, ਮਜਾਲ ਹੈ ਕਿ ਇਹ ਕੋਈ ਗਲਤ ਗੱਲ ਕਰੇ, ਘਰੋਂ ਉਸੇ ਵੇਲੇ ਝਟਕਾ ਪੈ ਜਾਂਦੀਆਂ ਜੀ। ਹਾਂ ਜੀ, ਉਹ ਕਹਿੰਦੀ ਵੀ ਭਾਵੇਂ ਤੂੰ ਮਿਸ਼ਰੀ ਵਰਗਾ ਮਿੱਠਾ ਹੈ ਪਰ ਰਹੀ ਲਾਈਨ ਦੇ ਵਿੱਚ। ਸੋ ਮੇਰੇ ਵੱਲ ਦੇਖ ਰਹੇ ਨੇ, ਮੈਂ ਸ਼ਰਮਾ ਜੀ ਸੱਚ ਦੱਸ ਰਿਹਾ। ਸੋ ਅੱਜ ਦਾ ਸੀਗਾ ਇਹ ਪ੍ਰੋਗਰਾਮ, ਲੇਕਿਨ ਜਾਣ ਤੋਂ ਪਹਿਲਾਂ ਹਰਦੇਵ, ਉਹ ਜਿਹੜੇ ਸਾਹਮਣੇ ਆਪਣੇ ਬੈਠੇ ਨੇ ਬੰਦੇ, ਉਹ ਕਹਿ ਰਹੇ ਨੇ ਬਈ ਹਰਦੇਵ ਸਾਨੂੰ ਕੁਝ ਤਾਂ ਦੱਸ ਕੇ ਜਾ, ਅਸੀਂ ਵੀ ਸਿੰਗਰ ਬਣਨਾ ਚਾਹੁੰਦੇ ਹਾਂ, ਇਹਨਾਂ ਨੂੰ ਤੁਹਾਡਾ ਸੁਨੇਹਾ ਕੀ ਹੋਏਗਾ? ਇਹੀ ਕਹੂੰਗਾ ਜੀ, ਮੈਂ ਛੋਟਾ ਛੋਟੇ ਰਹੂੰਗਾ, ਪਰ ਤੁਸੀਂ ਆਪਣੀ ਧਰਤੀ ਤੋਂ ਦੂਰ ਆਏ ਹੋ, ਇੱਥੇ ਆਪਣਾ ਮਿਹਨਤ ਕਰ ਰਹੇ ਹੋ। ਵਾਹਿਗੁਰੂ ਅੱਗੇ ਮੈਂ ਇਹ ਦੁਆ ਕਰਦਾ ਕਿ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਵਾਹਿਗੁਰੂ ਤੁਹਾਡੀ ਝੋਲੀ ਵਿੱਚ ਪਾਵੇ, ਜਿਉਂਦੇ ਰਹੋ, ਵੱਸਦੇ ਹੱਸਦੇ ਰਹੋ। ਮੈਂ ਵੀ ਇਸੇ ਦੇ ਨਾਲ ਤੁਹਾਥੋਂ ਆ ਗਿਆ ਚਾਹਾਂਗਾ, ਲੇਕਿਨ ਜਾਣ ਤੋਂ ਪਹਿਲਾਂ ਧੰਨਵਾਦ ਕਰਾਂਗਾ ਸਾਡੇ ਸਟੂਡੀਓ ਡਾਇਰੈਕਟਰ ਨੂੰ ਔਰ ਜਿਨ੍ਹਾਂ ਨੇ ਮੇਰੇ ਗੈਸਟ ਲਿਆ ਕੇ ਦਿੱਤੇ ਨੇ, ਬਲਜਿੰਦਰ ਪੰਡਾਲ ਹੋਰਾਂ ਨੂੰ। ਥੈਂਕ ਯੂ ਸੋ ਮੱਚ, ਥੈਂਕ ਯੂ ਫੋਰ ਦਾ ਹੋਲ ਟੀਮ। ਅਗਲੇ ਹਫ਼ਤੇ ਇੱਕ ਨਵੀਂ ਸ਼ਖਸੀਅਤ ਨੂੰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਵਾਂਗਾ। ਤਦ ਤੱਕ ਦੇ ਲਈ ਤੁਹਾਨੂੰ, ਤੁਹਾਡੇ ਸਾਰੇ ਪਰਿਵਾਰ ਨੂੰ, ਜਿਨ੍ਹਾਂ ਨੇ ਮੈਨੂੰ ਆਪਣੀ ਜ਼ਿੰਦਗੀ 'ਚੋਂ 30 ਮਿੰਟ ਦਿੱਤੇ ਨੇ, ਰੱਬ ਰਾਖਾ, ਸਤਿ ਸ਼੍ਰੀ ਅਕਾਲ।